फर्जी ट्रैवल एजेंट्स के जाल च आ के साडे नौजवान विदेशां दे विच फस जांदे ने। अजिहियां ही दो लड़कियां राज्यसभा मैंबर ते वातावरण प्रेमी संत बलबीर सिंह सीचेवाल दे यतना सदका इराक तों वापस लियांदियां गईयां ने, जिन्हां ने अपनी हड्डबीती सुणाउंदियां दस्सिया कि किवें उन्हां नूं इराक च ट्रैवल एजेंट्स ने वेच दित्ता सी। असीं 10 जुलाई नूं इत्थों इंडिया तों दुबई गए सी, अमनदीप एजेंट सी साडी, उन्हें सानू इत्थों दुबई का वीज़ा दिता सी ते कहिंदी सी कि इराक का वीज़ा तुहानू दुबई जाके सेंड करूँगी, तो कहिंदी सी दुबई दियां टिकटां ते वीज़ा दुबई ही तुसीं पार दिओ। तो असीं उह दुबई का वीज़ा उत्थे ही पार दिता ते इराक का वीज़ा दुबई टू टर्मीनेटेड दुबई एयरपोर्ट ते जाके दिखाया, तो उन्हें फिर सानू उत्थे इराक दियां टिकटां सेंड कीतियां। सानू चोरी इत्थों बुलाया, वह कंट्री बिल्कुल नहीं सही हैगी। फिर उत्थे सानू सुलेमानी असीं इराक दे विच गए, सानू उत्थे एक कंपनी च लै के गए, वो कंपनी बिल्कुल नहीं सी सही। जो असीं उत्थे एयरपोर्ट दे गए अंदर गए तो उत्थे साडे पासपोर्ट उन्होंने खोले, वो कहिंदे सी तुसीं इत्थे आए किद्दां आ। सानू कुछ भी नहीं सी पता कि इन्होंने सानू इत्थे चोरी बुलाया मनदीप ने। तो फिर उत्थे एक असीं मनदीप नूं जाके कॉल कीती एयरपोर्ट ते कि सानू इत्थों कौन लैन आऊगा। वो कहती सी कि तुहानू एक वकील लैके जाऊगा इतों, तुसीं इत्थे वेट करो। कहती सी एक घंटे तक वकील आऊगा, पर असीं उत्थे दो मिनट रुके हाँ, उदों ही वह वकील आ गया तो साडे पासपोर्ट लैके सानू उत्थों चले गया। फिर असीं आई एक कंपनी च गए, वो कंपनी दे सानू बहुत डर लग्या कि इन्होंने साडे पासपोर्ट भी खो लिया, तो हम असीं की करिए। वो कंपनी एक घर जे वांग सी, जेलखाने जे वांग। उत्थे सानू एक राधिका नाम की कुड़ी सी, उन्हें उपरों आवाज़ दी कि तुम डरो ना इत्थे आ जाओ। फिर असीं उपर गए तो जो उपर जाके देखा, वो कहिंदे भी उन्होंने उदों ही सानू कहता कि तुम इत्थे आ के फस गए, बहुत वड्डी तुसीं गलती कर दी इत्थे आ के। फिर थोड़े के दिन असीं वो कंपनी उत्थे होर कुड़ियां किन्नियां सी? हाँ जी, उत्थे बहुत कुड़ियां सी, भी 25 कुड़ियां सीगियां, अद्धियां नेपाल दियां सी, अद्धियां इंडिया दियां, अद्धियां पाकिस्तान दियां भी कुड़ियां सीगियां। उन्होंने उदों ही सानू कहता जी, कहिंदे बच्चे तुसीं इत्थे आ के फस गए हैं, ये कंट्री बिल्कुल नहीं सही हैगी। पर जिहड़ी मनदीप सी असीं उन्हें इन्ने दिन कॉल की भी दीदी साढ़े को कुछ खाण पीन नहीं हैगा, तुसीं सानू कुछ दे के जाओ। कहिंदी रही आऊँगी आऊँगी, पर उन्हें साडी एक बार भी बात नहीं उत्थे जाके पुछी। मनदीप दे संपर्क च किदां आए तुसीं? मनदीप साडी रिश्तेदार आ। अच्छा जी, ਪਹਿਲਾਂ ਉੱਥੇ ਕਿ ਇੱਥੇ ਰਹਿੰਦੀ ਹੈ? ਨਹੀਂ, ਇਹ ਫਗਵਾੜੇ ਰਹਿੰਦੀ ਇੱਥੇ। ਹੁਣ ਇੱਥੇ ਹੈ ਫਗਵਾੜੇ? ਨਹੀਂ, ਹੁਣ ਇਰਾਕ ਚ ਆ, ਪਰ ਹੈ ਫਗਵਾੜੇ ਦੀ ਇਹ ਮੇਨ। ਕੀ ਲੱਗਦੀ ਤੁਹਾਡੀ? ਸਾਡੀ ਰਿਸ਼ਤੇਦਾਰ ਆ। ਓਕੇ, ਹਾਂਜੀ। ਉਹਦੇ ਨਾਲ ਗੱਲਬਾਤ ਕਰਕੇ ਤੁਸੀਂ ਉੱਥੇ ਗਏ? ਹਾਂਜੀ, ਉਹਦੇ ਨਾਲ ਗੱਲਬਾਤ ਕਰਕੇ ਉਹਨੇ ਸਾਨੂੰ ਉਹਨੇ ਸਾਨੂੰ ਬੁਲਾਇਆ ਸੀ ਕਿ ਮੈਂ ਤੈਨੂੰ ਆਪਣੇ ਕੋਲ ਬੁਲਾਉਣਾ ਆ, ਪਰ ਮੈਨੂੰ ਨਹੀਂ ਸੀ ਪਤਾ ਕਿ ਉਹਨੇ ਹੋਰ ਕੰਪਨੀ ਦੇ ਵਿੱਚ ਬੁਲਾਉਣਾ ਹੈ। ਹੋਰ ਕੀ ਤਸ਼ੱਦਦ ਚੱਲਣਾ ਪਿਆ ਉੱਥੇ? ਉੱਥੇ ਅਸੀਂ ਕੰਮ 'ਤੇ ਤਾਂ ਜਾਂਦੇ ਸੀ, ਪਰ ਉਹ ਸਾਨੂੰ ਪੈਸੇ ਵੀ ਬਿਲਕੁਲ ਨਹੀਂ ਸੀ ਦਿੰਦੇ। ਮੈਂ ਉੱਥੇ ਜਿੰਨਾ ਚਿਰ ਕੰਮ ਕੀਤਾ ਇੱਕ ਪੈਸਾ ਨਹੀਂ ਮਿਲਿਆ ਮੈਨੂੰ। ਫਿਰ ਉੱਥੇ ਖਾਣ ਪੀਣ ਨੂੰ ਵੀ ਨਹੀਂ ਸੀ ਦਿੰਦੇ, ਆਲੂ ਚੌਲ ਹੀ ਦਿੰਦੇ ਸੀ ਬਸ। ਉੱਥੇ ਉਹ ਖਾ ਖਾ ਕੇ ਸਾਡੇ ਪੈਰ ਵੀ ਬਹੁਤ ਸੁੱਜ ਗਏ ਸੀਗੇ। ਫਿਰ ਬੜੀ ਉੱਥੇ ਅਸੀਂ ਪਰੇਸ਼ਾਨੀ ਝੱਲੀ। ਫਿਰ ਅਸੀਂ ਘਰਦਿਆਂ ਨੂੰ ਦੱਸਿਆ, ਮੇਰੇ ਸਾਹਮਣੇ ਇੱਕ ਕੁੜੀ ਨੂੰ ਉੱਥੇ ਇੰਨਾ ਮੈਡਮ ਨੇ ਕੁੱਟਿਆ ਕੰਪਨੀ 'ਚ ਬਹੁਤ ਜ਼ਿਆਦਾ। ਫਿਰ ਉਸ ਤੋਂ ਮੈਨੂੰ ਪਤਾ ਲੱਗ ਗਿਆ ਕਿ ਇਹ ਕੰਪਨੀ ਨਹੀਂ ਸਹੀ ਹੈਗੀ। ਫਿਰ ਮੈਂ ਆਪਣੇ ਘਰਦਿਆਂ ਨੂੰ ਦੱਸਿਆ, ਮੇਰੇ ਘਰ ਦੇ ਇੱਥੇ ਬਾਬਾ ਜੀ ਦੇ ਕੋਲ ਆਏ, ਇਹਨਾਂ ਨੇ ਸਾਡੀ ਮਦਦ ਕੀਤੀ, ਇਹਨਾਂ ਨੇ ਸਾਡੀ ਗੱਲ ਸੁਣੀ। ਫਿਰ ਇਹਨਾਂ ਨੇ ਉੱਧਰਲੀ ਇੰਬੈਸੀ ਨਾਲ ਗੱਲ ਕੀਤੀ, ਫਿਰ ਇੰਬੈਸੀ ਨੇ ਸਾਡੀ ਮਦਦ ਕੀਤੀ ਅਤੇ ਅਸੀਂ ਇੱਥੇ ਇੰਡੀਆ ਵਾਪਸ ਆਏ। ਸ਼ੋਸ਼ਣ ਵੀ ਕਰਦੇ ਸੀ ਉੱਥੇ, ਜਿਹੜੀ ਵੀ ਕੁੜੀ ਕੰਮ 'ਤੇ ਜਾਂਦੀ ਸੀ, ਜੇ ਉਹ ਕੁੜੀ ਵਾਪਸ ਆ ਜਾਂਦੀ ਸੀ ਕੰਮ ਤੋਂ ਕੰਪਨੀ 'ਚ, ਤੋ ਮੈਡਮਾਂ ਉਹਨਾਂ ਨੂੰ ਬਾਥਰੂਮ 'ਚ ਬੰਦ ਕਰਦੀਆਂ ਸੀ ਇੱਕ ਇੱਕ ਦਿਨ, 5-5 ਦਿਨ ਉਹਨਾਂ ਨੂੰ ਬਾਥਰੂਮ 'ਚ ਬੰਦ ਕਰਦੇ ਸੀ। ਫਿਰ ਖਾਣਾ ਨਹੀਂ ਸੀ ਦਿੰਦੇ ਉਹਨਾਂ ਨੂੰ, ਫਿਰ ਕੰਪਨੀ ਦੇ ਬਾਹਰ ਕਰ ਦਿੰਦੇ ਸੀ। ਇੱਕ ਨੇਪਾਲ ਦੀ ਕੁੜੀ ਨੂੰ ਖੁਦ ਇੱਕ ਦਿਨ ਮੇਰੀਆਂ ਅੱਖਾਂ ਦੇ ਸਾਹਮਣੇ ਉਹਨੂੰ ਸਾਰਾ ਦਿਨ ਬਾਹਰ ਖੜੀ ਕੀਤਾ ਰੱਖਿਆ। ਕੋਈ ਅਪੀਲ ਕਰਨਾ ਚਾਹੁੰਦੇ ਹੋ? ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦੀ ਸਾਰੀਆਂ ਕੁੜੀਆਂ ਨੂੰ ਕਿ ਥੋੜ੍ਹੀ ਖਾ ਲਓ, ਇੱਥੇ ਖਾ ਲਓ, ਬਾਹਰ ਨਾ ਜਾਓ। ਮੇਰੀ ਇਹੀ ਬੇਨਤੀ ਆ ਸਾਰੀਆਂ ਕੁੜੀਆਂ ਅੱਗੇ। ਤੇ ਮਨਦੀਪ ਦੇ ਬਰਖਲਾਫ ਕੋਈ ਕਾਰਵਾਈ ਦੀ ਮੰਗ ਕਰਨੀ ਚਾਹੁੰਦੇ ਹੋ? ਮਨਦੀਪ ਦੇ ਸਖਤ ਤੋਂ ਸਖਤ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨੇ ਸਾਨੂੰ ਰਿਸ਼ਤੇਦਾਰ ਹੋ ਕੇ ਸਾਨੂੰ ਖੁਦ ਉਹਨਾਂ ਨੇ ਫਸਾਇਆ,
ਉਹ ਹੋਰ ਵੀ ਕੁੜੀਆਂ ਪਤਾ ਨਹੀਂ ਉਹਨੇ ਕਿੰਨੀਆਂ ਕੁ ਕੁੜੀਆਂ ਨੂੰ ਫਸਾਇਆ ਹੋਣਾ ਉੱਥੇ। ਉਧਰ ਦੂਜੇ ਪਾਸੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ ਕਿ ਪੰਜਾਬ 'ਚ ਫਰਜ਼ੀ ਟਰੈਵਲ ਏਜੰਟਸ ਦਾ ਇੱਕ ਵੱਡਾ ਗਰੋਹ ਸਰਗਰਮ ਹੈ ਜਿਸ ਨੂੰ ਕਾਬੂ ਕਰਨ ਦੀ ਸਖ਼ਤ ਲੋੜ ਹੈ। ਦੋ ਲੜਕੀਆਂ ਅਜੇ ਇਹ ਤੁਹਾਡੇ ਸਾਹਮਣੇ ਆ ਰਹੀਆਂ, ਥੋੜ੍ਹੇ ਦਿਨ ਪਹਿਲਾਂ ਜਿਹੜੀਆਂ ਹੈ ਇਹ ਇਰਾਕ ਤੋਂ ਵਾਪਸ ਆਈਆਂ। ਇੱਕ ਦਾ ਨਾਮ ਬੀਬੀ ਪਵਨਵੀਰ ਕੌਰ, ਇਹ ਬਟਾਲੇ ਤੋਂ ਅੰਮ੍ਰਿਤਸਰ ਰਹਿੰਦੇ ਆ, ਅਤੇ ਦੂਸਰੀ ਲੜਕੀ ਹੈਗੀ ਹਰਪ੍ਰੀਤ ਕੌਰ। ਸੋ ਇਹ ਥੋੜ੍ਹੇ ਦਿਨ ਹੀ ਪਹਿਲਾਂ ਜਿਹੜੀਆਂ ਹੈ ਇਰਾਕ ਤੋਂ ਵਾਪਸ ਆਈਆਂ, ਅਤੇ ਇੱਕੋ ਦਿਨ ਹੀ ਇਹ ਗਈਆਂ ਸੀਗੀਆਂ ਆਪਣੇ ਦੁਬਈ 'ਚ, ਅਤੇ ਦੁਬਈ ਤੋਂ ਗਾਂਹ ਇਰਾਕ ਇਹਨਾਂ ਨੂੰ ਭੇਜ ਦਿੱਤਾ। ਸੋ ਇਹਨਾਂ ਦੇ ਕੋਲੋਂ ਜਿਹੜਾ ਹੈਗਾ ਧੱਕੇ ਨਾਲ ਕੰਮ ਕਰਾਉਂਦੇ ਸੀ, ਤਨਖਾਹ ਦਿੰਦੇ ਨਹੀਂ ਸੀ, ਅਤੇ ਤਕਰੀਬਨ 50,000 ਰੁਪਈਆ ਇਹਨਾਂ ਨਾਲ ਕਰਕੇ ਲਗਾਏ ਸੀ ਵੀ ਤੁਹਾਨੂੰ 50,000 ਰੁਪਈਆ ਮਹੀਨੇ ਦਾ ਮਿਲੂਗਾ, ਅਤੇ ਦੱਸਦੇ ਆ ਕਿ ਸਾਨੂੰ ਤਨਖਾਹ ਵੀ ਨਹੀਂ ਮਿਲੀ, ਅਤੇ ਨਾਲੇ ਧੱਕੇ ਨਾਲ ਕੰਮ ਕਰਾਉਂਦੇ ਸੀਗੇ, ਅਤੇ ਜਿਹਦੇ ਕੰਮ ਇਹਨਾਂ ਦੀ ਇੱਛਾ ਦੇ ਵਿਰੁੱਧ ਕਰਾਉਂਦੇ ਸੀ। ਅਤੇ ਅੱਗੇ ਵੀ ਦੇਖਿਆ ਕਿ ਇਹੋ ਹੀ ਹਾਲ ਜਿਹੜਾ ਉੱਧਰ ਇਹਨਾਂ ਮੁਲਕਾਂ ਦੇ ਖਾਸ ਕਰਕੇ ਲੜਕੀਆਂ ਜਾਂਦੀਆਂ। ਸੋ ਅਸੀਂ ਤਾਂ ਇਹੋ ਹੀ ਬੇਨਤੀ ਕਰਨ ਵਾਸਤੇ ਕਿ ਆਪਣੀਆਂ ਲੜਕੀਆਂ ਨੂੰ ਖਾਸ ਕਰਕੇ ਇਹਨਾਂ ਅਰਬ ਮੁਲਕਾਂ ਦੇ ਵਿੱਚ ਨਾ ਭੇਜੋ, ਕਿਉਂਕਿ ਇਹ ਹੁਣ ਤੱਕਰ 55 ਲੜਕੀਆਂ ਵਾਪਸ ਆ ਚੁੱਕੀਆਂ, ਅਤੇ ਇਹ ਸਭ ਦੇ ਨਾਲ ਇਹੋ ਜਿਹਾ ਬਿਹੇਵ ਜਿਹੜਾ ਹੈਗਾ ਦੇਖਿਆ ਗਿਆ। ਉਹ ਜਦੋਂ ਇੱਧਰ ਫਸ ਜਾਂਦਾ ਕੋਈ, ਫਿਰ ਜਾਂ ਕਹਿੰਦੇ ਆ ਵੀ ਸਾਨੂੰ 5,00,000, 10,00,000, 8,00,000 ਰੁਪਈਆ ਦਿਓ, ਜਾਂ ਕਿ ਇਸ ਲੜਕੀ ਦੀ ਜਗ੍ਹਾ 'ਤੇ ਉਹ ਆਪਣੀ ਹੋਰ ਕਿਸੇ ਲੜਕੀ ਨੂੰ ਭੇਜੇ ਤਾਂ ਅਸੀਂ ਇਹਨੂੰ ਵਾਪਸ ਭੇਜਾਂਗੇ। ਜਦੋਂ ਫਸ ਜਾਂਦਾ ਫਿਰ ਮਾਂ ਬਾਪ ਕਈ ਵਾਰ ਪੈਸੇ ਇਕੱਠੇ ਕਰ ਕਰਕੇ ਵੀ ਬਹੁਤ ਤਰਲੇ ਕਰਕੇ ਵੀ ਹਜੇ ਵੀ ਉੱਥੇ ਦੱਸਦੀਆਂ ਲੜਕੀਆਂ ਵੀ ਹਜੇ ਵੀ ਉੱਥੇ ਬਹੁਤ ਲੜਕੀਆਂ ਫਸੀਆਂ ਹੋਈਆਂ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਮਾਂ ਬਾਪ ਨੂੰ, ਥੋੜ੍ਹਾ ਖਾ ਲਓ ਪਰ ਲੜਕੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਸੋ ਇਹੀ ਸਾਡੀ ਰਿਕੁਐਸਟ ਆ, ਬੇਨਤੀ ਹੈ, ਅਤੇ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਅੰਬੈਸੀ ਦਾ, ਵਿਦੇਸ਼ ਮੰਤਰਾਲੇ ਦਾ, ਜਿਨ੍ਹਾਂ ਨੇ ਉੱਦਮ ਕਰਕੇ ਇਹਨਾਂ ਲੜਕੀਆਂ ਨੂੰ ਵਾਪਸ ਲੈ ਕੇ ਆਉਂਦਾ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਅਤੇ ਮਿਹਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਕਿ ਜਿਹੜੇ ਟਰੈਵਲ ਏਜੰਟ ਇਹੋ ਜਿਹੇ ਝਾਸੇ ਦੇ ਕੇ ਲੜਕੀਆਂ ਨੂੰ ਜਿਹੜੇ ਹੈ ਬਾਹਰ ਇਸ ਤਰ੍ਹਾਂ ਭੇਜਦੇ ਆ, ਉਹਨਾਂ ਦੀ ਜਾ ਕੇ ਉਹਨਾਂ ਨੂੰ ਵੇਚਦੇ ਆ, ਇਹਨਾਂ ਦੇ ਉੱਤੇ ਸਖ਼ਤ ਕਾਰਵਾਈ ਹੋਣੀ ਚਾਹੀਦੀ। ਬਾਬਾ ਜੀ, ਦੇਖਿਆ ਜਾ ਰਿਹਾ ਕਿ ਜਿਹੜੇ ਜਿਹਨਾਂ ਵੱਲੋਂ ਝਾਂਸਾ ਦੇ ਕੇ ਇਹਨਾਂ ਨੂੰ ਬਾਹਰ ਲਿਜਾਇਆ ਜਾ ਰਿਹਾ, ਉਹਨਾਂ ਦਾ ਨਾ ਤਾਂ ਕੋਈ ਦਫ਼ਤਰ ਆ, ਉਹ ਘਰਾਂ 'ਚ ਬਹਿ ਕੇ ਕੰਮ ਕਰ ਰਹੇ ਨੇ, ਨਾ ਕਿਸੇ ਕਿਸਮ ਦਾ ਉਹਨਾਂ ਕੋਲ। ਇਹੀ ਪ੍ਰੋਬਲਮ ਆ। ਇਹ ਹੋਰ ਵੀ ਹੈ ਕਿ ਗਰੀਬ ਤੋਂ ਗਰੀਬ ਪਰਿਵਾਰ ਦੇਖਦੇ ਆ ਵੀ ਜਿਹੜਾ ਉਹਦਾ ਕੋਈ ਪਿੱਛਾ ਨਾ ਕਰ ਸਕੇ। ਕੁਛ ਤਾਂ ਬੱਚੇ ਜਿਹੜੇ ਹੈਗੇ ਇੱਥੋਂ ਗਰੀਬੀ ਦੀ ਮਾਰ 'ਚ ਲੇਜ ਹੁੰਦੀ ਹੈ, ਤਾਂ ਉੱਥੇ ਜਾ ਕੇ ਜੋ ਕਹਿੰਦੇ ਆ ਉਹ ਸਵੀਕਾਰ ਕਰ ਲੈਂਦੇ ਆ, ਉਹ ਤਾਂ ਫਿਰ ਉੱਥੇ ਜਿੱਦਾਂ ਦੀ ਹੈਗੀ ਆ ਥੋੜ੍ਹੇ ਬਹੁਤੇ ਜਿੰਨੇ ਪੈਸੇ ਦਿੰਦੇ ਆ ਉਹ ਵਾਪਸ ਆਈ ਜਾਂਦੇ ਆ। ਜਿਹੜੇ ਬੱਚੇ ਉਹਨਾਂ ਧੰਦਿਆਂ ਵਿੱਚ ਨਹੀਂ ਜਾ ਸਕਦੇ ਉਹ ਫਿਰ ਉੱਥੇ ਜਾ ਕੇ ਫਸ ਜਾਂਦੇ ਆ, ਦੁਖੀ ਵੀ ਹੁੰਦੇ ਆ, ਉੱਥੇ ਆਤਮ ਹੱਤਿਆ ਵੀ ਹੁੰਦੀ ਆ, ਬਹੁਤ ਕੁਛ ਜਿਹੜਾ ਹੈਗਾ ਸਾਨੂੰ ਇਹ ਲੜਕੀ ਨੇ ਦੱਸਿਆ। ਪਰ ਇਹ ਦੁੱਖ ਦੀ ਗੱਲ ਆ ਕਿ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਘਰੇ ਆਣ ਕੇ ਵੀ ਜਿਹੜੇ, ਕਿਉਂਕਿ ਰਜਿਸਟਰਡ ਜਿਹੜੇ ਹੈਗੇ ਏਜੰਟ ਤਾਂ ਹੈ ਨਹੀਂ ਕੁਛ ਇਹਨਾਂ ਨੇ, ਬੱਚੀਆਂ ਨੇ ਅੱਗੇ ਵੀ ਅਸੀਂ ਨਾਲ ਆਏ ਸੀ, ਪੁਲਿਸ ਨੂੰ ਵੀ ਦੱਸਿਆ ਕਿ ਇਹੋ ਜਿਹੇ ਹੈਗੇ ਆ ਗਾਂਹ ਦੀ ਗਾਂਹ ਇਹ ਆਪਣੇ ਖਾਸ ਕਰਕੇ ਰਿਸ਼ਤੇਦਾਰਾਂ ਨੂੰ ਜਾਂ ਗਰੀਬ ਪਰਿਵਾਰ ਜਿਹੜੀ ਜਿਹਨਾਂ ਦੀ ਇਨਕਮ ਕੁਛ ਵੀ ਨਹੀਂ ਜਾਂ ਲਾਚਾਰ ਆ, ਜਿਹੜਾ ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦਾ ਉਹਨਾਂ ਨੂੰ ਜ਼ਿਆਦਾ ਇਹ ਫਸਾਉਂਦੇ ਆ। ਇਹ ਜਿਹੜੇ ਹੈਗੇ ਕੋਈ ਮੇਨ ਏਜੰਟ ਜਿਹੜਾ ਹੈਗੇ ਇਹਨਾਂ ਦੇ ਪਿੱਛੇ ਹੋਰ ਆ, ਉਹ ਗਾਂਹ ਦੀ ਗਾਂਹ ਜਿਹੜੇ ਹੈਗੇ ਆਪਣੇ ਬੰਦਿਆਂ ਨੂੰ ਕਹਿ ਕਹਾ ਕੇ ਉਹਨਾਂ ਕੋਲ ਥੋੜ੍ਹੇ ਬਹੁਤੇ ਉਹਨਾਂ ਨੂੰ ਪੈਸੇ ਦਿੰਦੇ ਹੋਣਗੇ, ਉਹਨਾਂ ਨੂੰ ਜੋੜ ਕੇ ਇਸ ਤਰ੍ਹਾਂ ਕਰਦੇ ਆ। ਬਾਈ, ਤੁਸੀਂ ਦੱਸਿਆ ਕਿ ਥੋੜ੍ਹਾ ਸਮਾਂ ਹੀ ਹੋਇਆ ਸੀ ਇਹਨਾਂ ਨੂੰ ਬਾਹਰ ਗਿਆ, ਕੀ ਕਾਰਨ ਕੀ ਦੇਖਦੇ ਹੋ? ਆਪਾਂ ਲਗਾਤਾਰ ਪ੍ਰਚਾਰ ਵੀ ਕਰ ਰਹੇ ਹਾਂ, ਅਵੇਅਰ ਵੀ ਕਰ ਰਹੇ ਹਾਂ ਲੋਕਾਂ ਨੂੰ, ਤੇ ਫਿਰ ਵੀ ਜਿਹੜੇ ਲੋਕ ਦੁਬਾਰਾ ਫਿਰ ਇਸ ਝਾਂਸੇ 'ਚ ਜਿਹੜੇ ਨਾ ਕਿ ਕੁਛ ਗੱਲਾਂ ਤਾਂ ਹੁੰਦੀਆਂ ਜਿਹੜੀ ਹੁਣ ਆਪਾਂ ਗੱਲ ਕਰ ਰਹੇ ਹਾਂ, ਜਿਹੜਾ ਟੈਲੀਵਿਜ਼ਨ ਛੁੱਟੂਗਾ ਉਹਨੂੰ ਪਤਾ ਲੱਗੂਗਾ, ਜਿਹੜਾ ਅਖਬਾਰ ਪੜੂਗਾ ਉਹਨੂੰ ਪਤਾ ਲੱਗੂਗਾ, ਕੁਛ ਆਮ ਪਿੰਡਾਂ ਵਿੱਚ ਪਤਾ ਹੀ ਨਹੀਂ ਹੁੰਦਾ। ਆਮ ਤਾਂ ਕੋਈ ਇਹ ਹੁੰਦੀ ਆਮ ਦੀ ਰੁਚੀ ਹੈ ਨਹੀਂ ਕਿ ਮੈਂ ਸਾਰਾ ਕੁਛ ਦੇਖਣਾ, ਜੇ ਚੱਲਦਾ ਵੀ ਟੈਲੀਵਿਜ਼ਨ ਮੋਰੇ ਆਪਾਂ ਬਹਿ ਗਏ ਆਪਾਂ ਕਿਹੜਾ ਹਰ ਗੱਲ ਨੂੰ ਪੜਚੋਲ ਕਰਦੇ ਹਾਂ। ਹਾਂ, ਜਿਹੜਾ ਕੁਛ ਰਗੜਿਆ ਜਾਂਦਾ ਉਹ ਜ਼ਰੂਰ ਦੇਖਦਾ, ਜਾਂ ਜਿਹੜਾ ਕੁਛ ਕੋਈ ਰਿਸ਼ਤੇਦਾਰ ਭੈਣ ਭਰਾ ਬਾਹਰ ਚਲੇ ਗਿਆ ਉਹ ਜ਼ਰੂਰ ਅਵੇਅਰ ਹੁੰਦੇ ਆ ਵੀ ਆਹ ਜਿਹੜੀ ਚੀਜ਼ ਤੋਂ, ਬਾਕੀ ਜਿਹਨਾਂ ਤੱਕ ਨਹੀਂ ਇਹ ਗੱਲ ਪਹੁੰਚੀ ਉਹ ਜ਼ਰੂਰ ਅਸੀਂ ਤਾਂ ਹੀ ਦੁਬਾਰਾ ਜਿਹੜਾ ਹੈਗਾ ਫਿਰ ਆਪ ਨੂੰ ਦੇਰਾਂ ਮਾਧਿਅਮ ਰਾਹੀਂ ਪ੍ਰੈਸ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜ਼ਰੂਰ ਇਹੋ ਜਿਹੇ ਕੋਈ ਅਡਨ ਟਾਣ ਕੇ ਘਰਾਂ ਦੇ ਵਿੱਚ ਤੁਹਾਨੂੰ ਰਗਲਾਉਂਦੇ ਆ ਅਤੇ ਉਹਨਾਂ ਦੇ ਝਾਂਸੇ ਵਿੱਚ ਨਾ ਆਓ, ਕਿਉਂਕਿ ਉਹ ਮਗਰੋਂ ਜਿਹੜਾ ਹੈਗਾ ਉਹਨਾਂ ਦਾ ਕੋਈ ਮਾਲੀ ਵਰਸ਼ ਨਹੀਂ ਹੁੰਦਾ, ਨਾ ਉਹਨਾਂ ਦਾ ਇੱਥੇ ਪਿੜ ਪਤਾ, ਅਤੇ ਕਈ ਵਾਰ ਇਹੋ ਜਿਹਾ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਬਹੁਤ ਵੱਡਾ ਹੋਇਆ। ਗੌਰਤਲਬ ਹੈ ਕਿ ਇਰਾਕ 'ਚੋਂ ਵਾਪਸ ਆਈਆਂ ਇਹ ਦੋਵੇਂ ਲੜਕੀਆਂ ਨੇ ਦੱਸਿਆ ਕਿ 10 ਜੁਲਾਈ ਨੂੰ ਉਹ ਇਰਾਕ ਗਈਆਂ ਸਨ,
ਤੇ ਉਹਨਾਂ ਨੂੰ ਫਗਵਾੜਾ ਦੀ ਰਹਿਣ ਵਾਲੀ ਇੱਕ ਟ੍ਰੈਵਲ ਏਜੰਟ ਨੇ 80,000 ਰੁਪਏ ਲੈ ਕੇ ਪਹਿਲਾਂ ਦੁਬਈ ਭੇਜਿਆ ਤੇ ਉੱਥੋਂ 8 ਘੰਟੇ 에ਅਰਪੋਰਟ ਤੇ ਰੁਕਣ ਤੋਂ ਬਾਅਦ ਉਹਨਾਂ ਨੂੰ ਇਰਾਕ ਭੇਜ ਦਿੱਤਾ ਗਿਆ। ਬਿਊਰੋ ਰਿਪੋਰਟ, ਟੀਵੀ ਪੰਜਾਬ।